ਅਮਰੀਕਾ ਕਿਤੇ ਨਾ ਕਿਤੇ ਅੰਦਰੂਨੀ ਤੌਰ ਤੇ ਉਹਨਾਂ ਨੂੰ ਗਰਾਊਂਡ ਜਿਹੜਾ ਅਟੈਕ ਹੈ ਉਸ ਤੋਂ ਸ਼ਾਇਦ ਵਰਜ ਰਿਹਾ ਨਹੀਂ ਤਾਂ ਪਹਿਲਾਂ ਲੱਗਦਾ ਸੀ ਕਿ ਵੀ ਇੱਕਦਮ 2 ਦਿਨ ਬਾਅਦ ਜਿਹੜੇ ਨੇ ਇਜ਼ਰਾਈਲੀ ਉੱਥੇ ਜਾਣਗੇ ਔਰ ਜਿਹੜੀ ਸਾਇਲੈਂਟ ਡਿਪਲੋਮੇਸੀ ਹੈ ਉਹ ਕੰਮ ਵੀ ਕਰ ਰਹੀ ਹੈ। 2 ਮਾਵਾਂ ਧੀਆਂ ਪਹਿਲਾਂ ਛੱਡੀਆਂ ਉਹਨਾਂ ਨੇ ਹਮਾਸ ਵਾਲਿਆਂ ਨੇ, 2 ਅੱਜ ਛੱਡੇ ਨੇ, ਭਾਵੇਂ ਉਹ ਕਤਾਰ ਔਰ ਦੂਸਰੇ ਦਾ ਇਸਤੇਮਾਲ ਹੈ। ਜੇ 7 ਅਕਤੂਬਰ ਨੂੰ ਬੇਗੁਨਾਹ ਇਜ਼ਰਾਈਲੀ ਬੱਚੇ ਬੀਬੀਆਂ ਮਾਰੇ ਗਏ ਜਾਂ ਕਿਡਨੈਪ ਹੋਏ ਤਾਂ ਹਮਦਰਦੀ ਸੀ, ਪਰ ਜੋ ਹੁਣ ਇਹਨਾਂ ਨੇ ਇਹਨਾਂ 16 ਦਿਨਾਂ 'ਚ ਕੀਤਾ ਹੈ, ਲੱਖਾਂ ਲੋਕ ਸੜਕਾਂ ਦੇ ਉੱਤੇ ਉਤਰੇ ਨੇ, ਉਹਨਾਂ ਨੂੰ ਲੱਗਦਾ ਕਿ ਵੀ ਈਵਨ ਜਿਹਨੂੰ ਇਹ ਕਿਹਾ ਗਿਆ ਸੀ ਕਿ ਪ੍ਰਪੋਰਸ਼ਨੇਟ ਰਿਸਪੌਂਸ ਉਸ ਤੋਂ ਬਿਯੋਂਡ ਤੁਸੀਂ ਤਾਂ ਜਿਹੜਾ ਉਹ ਲੌਂਗ ਟਰਮ ਆਪਣੀ ਸਟ੍ਰੈਟਜੀ ਇਹ ਦੱਸ ਰਹੇ ਹੋ ਵੀ ਤੁਸੀਂ ਗਜ਼ਾ 'ਤੇ ਕਾਬੂ ਕਰਨਾ ਔਰ ਲੋਕਾਂ ਨੂੰ ਤੁਸੀਂ ਉੱਥੋਂ ਉਜਾੜਨਾ। ਜੇ ਰਸ਼ੀਅਨ ਯੂਕਰੇਨ ਵਾਰ ਦੇ ਵਿੱਚ ਕਾਮਯਾਬੀ ਨਹੀਂ ਹੁੰਦੀ ਯੂਕਰੇਨ ਦੀ ਤਾਂ ਕੋਈ ਕਿਉਂ ਜੁਆਇਨ ਕਰੇਗਾ ਜੀ ਨੈਟੋ? ਕਿ ਵੀ ਤੁਸੀਂ ਉਹਨਾਂ ਨੂੰ ਤਾਂ ਜਿਹੜਾ ਉਹ ਫੁੱਲ ਝੜੀ ਦਿਖਾਈ ਕਿ ਤੁਹਾਨੂੰ ਅਸੀਂ ਜੁਆਇਨ ਕਰਵਾਇਆ ਨਹੀਂ ਸੀ ਤੇ ਉਹਨਾਂ ਦਾ ਇਹ ਹਾਲ ਹੋ ਗਿਆ ਤੇ ਇਹਦਾ ਮਤਲਬ ਵੀ ਤੁਸੀਂ ਤਾਂ ਡਿਫੈਂਡ ਕਰਨ ਦੇ ਕਾਬਿਲ ਹੀ ਨਹੀਂ ਹੋ। If Khalistan would want to be considered a serious player in global affairs, one area where Sikhs would have to work tremendously hard would be establishing diplomatic ties. Sikhs for Justice ensuring to take care of UN food program once Khalistan comes into existence is an exemplary effort to lay foundations of a diplomatic footprint in international politics. ਕਤਰ ਤਾਂ ਖਾਲਿਸਤਾਨ ਤੋਂ ਵੀ ਛੋਟਾ ਕੁਝ ਵੀ ਨਹੀਂ ਹੈ, ਉੱਥੇ ਪਾਪੂਲੇਸ਼ਨ ਵੀ ਬਹੁਤੀ ਇਧਰਲੀ ਉਧਰਲੀ ਇਕੱਠੀ ਕੀਤੀ। ਜੇ ਉਹ ਇਸ ਲੈਵਲ ਤੇ ਇੱਕ ਲੀਵਰੇਜ ਬਣ ਗਿਆ ਵੈਸਟਰਨ ਪਾਵਰਸ ਔਰ ਮਿਡਲ ਈਸਟ ਹੋਏ ਜਾਂ ਅਦਰਵਾਈਜ਼ ਹੋਏ ਤੇ ਖਾਲਿਸਤਾਨ ਜਿਹਦੇ ਕੋਲ ਮੱਚ ਮੋਰ ਹੈ, ਮੱਚ ਮੋਰ ਪਾਵਰ, ਡਾਇਸਪੋਰਾ, ਮੱਚ ਮੋਰ ਪਾਪੂਲੇਸ਼ਨ, ਅਸੀਂ ਦੁਨੀਆ ਦੇ ਵਿੱਚ ਉਸ ਖਿੱਤੇ 'ਚ ਹੀ ਨਹੀਂ ਦੁਨੀਆ ਦੀ ਡਿਪਲੋਮੇਸੀ 'ਚ ਵੀ ਆਪਣਾ ਰੋਲ ਅਦਾ ਕਰ ਸਕਦੇ ਹਾਂ। ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀਅਰਸ, ਗੱਲਬਾਤ ਕਰਨ ਜਾ ਰਹੇ ਹਾਂ ਕਿ ਯੂਕੇ ਤੋਂ ਸਾਡੇ ਐਨਾਲਿਸਟ ਵੀਰ ਸਵਿੰਦਰ ਸਿੰਘ ਥਾਂਦੀ ਜੀ ਨੇ ਇਜ਼ਰਾਈਲ ਹਮਾਸ ਦੇ ਟਕਰਾਅ ਦੇ ਚਲਦਿਆਂ ਖਾਲਿਸਤਾਨ ਸੰਬੰਧੀ ਸਾਡੀ ਕੀ ਡਿਪਲੋਮੈਟਿਕ ਪਹੁੰਚ ਹੋਣੀ ਚਾਹੀਦੀ ਹੈ ਅਤੇ ਭਵਿੱਖ ਵਿੱਚ ਸਾਡੇ ਸਾਹਮਣੇ ਕੀ ਚੁਣੌਤੀਆਂ ਹੋ ਸਕਦੀਆਂ ਨੇ, ਸੋ ਇਸ ਬਾਰੇ ਉਹਨਾਂ ਨੇ ਸਾਨੂੰ ਲਿਖਿਆ। ਉਹਨਾਂ ਦੀ ਲਿਖਚੜੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਹੀ ਜੁੜੇ ਰਹਿਣਾ, ਦੇਖਣ ਸੁਣ ਲਿਆ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ? ਦੇਖੋ, ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਆਪਣੇ ਵਿਊਅਰਸ ਖਾਸ ਤੌਰ 'ਤੇ ਜਿਨ੍ਹਾਂ ਦੇ ਕੋਲ ਕੁਛ ਕਹਿਣ ਨੂੰ ਹੈ, ਐਨਾਲਿਸਟ ਨੇ ਔਰ ਸਿਚੁਏਸ਼ਨ ਨੂੰ ਸਮਝਦੇ ਨੇ, ਭਾਵਨਾਵਾਂ ਦਾ ਇਜ਼ਹਾਰ ਕਰਦੇ ਨੇ, ਉਹਨਾਂ ਨੂੰ ਅਸੀਂ ਹਮੇਸ਼ਾ ਜਿਹੜਾ ਉਹ ਐਕਨੋਲੇਜ ਕਰਦੇ। ਔਰ ਸਾਡੇ ਵੀਰ ਸਵਿੰਦਰ ਸਿੰਘ ਥਾਂਦੀ ਜਿਨ੍ਹਾਂ ਦੀ ਲਿਖਤ ਦੀ ਸਾਨੂੰ ਵੀ ਇੰਤਜ਼ਾਰ ਰਹਿੰਦੀ ਹੈ ਔਰ ਸਾਡੇ ਜਿਹੜੇ ਸੂਝਵਾਨ ਵਿਊਅਰ ਨੇ ਉਹ ਵੀ ਉਸ ਨੂੰ ਬੜੀ ਗੰਭੀਰਤਾ ਨਾਲ ਲੈਂਦੇ ਨੇ ਕਿਉਂਕਿ ਵੈਲ ਰਿਸਰਚਡ ਹੁੰਦਾ ਹੈ ਔਰ ਉਹ ਆਊਟ ਆਫ ਬਾਕਸ, ਕਿਉਂਕਿ ਬਹੁਤ ਵਾਰ ਜਿਹੜਾ ਡਿਸਕਸ਼ਨ ਤਾਂ ਘਟਨਾਕ੍ਰਮ ਦੇ ਉੱਤੇ ਹੀ ਹੁੰਦਾ ਹੈ, ਕਾਮੈਂਟ ਹੈ, ਕਾਊਂਟਰ ਕਾਮੈਂਟ ਹੈ, ਪਰ ਤੁਸੀਂ ਬਿਯੋਂਡ ਦੇਖਦੇ ਹੋ ਔਰ ਤੁਸੀਂ ਇਹ ਦੇਖਦੇ ਹੋ ਵੀ ਜਿਹੜਾ ਸਾਡਾ ਕਾਜ਼ ਹੈ ਖਾਲਿਸਤਾਨ ਦਾ ਉਸ ਨੂੰ ਇਹ ਕਿਵੇਂ ਪ੍ਰਭਾਵਿਤ ਕਰਦਾ ਹੈ ਕਰੰਟਲੀ ਵੀ ਅਤੇ ਲੌਂਗ ਸਾਈਟਡਲੀ ਜਾਂ ਦੂਰਦਰਸ਼ਤਾ ਨਾਲ ਦੇਖਦੇ ਹਾਂ ਸਾਡੀ ਮੰਜ਼ਿਲ ਨੂੰ ਇਹ ਕਿਵੇਂ ਕਰੀਬ ਲਿਆ ਸਕਦਾ ਹੈ ਅਤੇ ਮੰਜ਼ਿਲ ਹਾਸਲ ਹੋਣ ਤੋਂ ਬਾਅਦ ਜਿਹੜੇ ਜਾਂ ਚੁਣੌਤੀਆਂ, ਜਿਹੜੇ ਚੈਲੰਜਿਸ ਸਾਡੇ ਆਲੇ ਦੁਆਲੇ ਨੇ ਉਹਨਾਂ ਦੇ ਲਈ ਸਾਡੇ ਕੋਲ ਕੀ ਤਿਆਰੀ ਹੋ ਸਕਦੀ। ਔਰ ਅੱਜ ਦੀ ਲਿਖਤ ਵੀ ਉਹਨਾਂ ਦੀ ਬੜੀ ਡੀਪ ਹੈ ਔਰ ਉਹਦਾ ਉਹਨਾਂ ਨੇ ਸਬਜੈਕਟ ਹੀ ਹਾਊ ਡਿਫੈਂਸ ਡਿਪਲੋਮੇਸੀ ਵਰਕਸ ਐਂਡ ਲਰਨਿੰਗ ਟ੍ਰੈਂਡਸ ਫॉर ਖਾਲਿਸਤਾਨ। ਔਰ ਇਹਦੇ 'ਚ ਉਹਨਾਂ ਨੇ ਸ਼ੁਰੂਆਤ ਹੀ ਇੱਥੋਂ ਕੀਤੀ ਕਿ ਪਿਛਲੇ ਦਿਨਾਂ 'ਚ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ $21,000 ਜਿਹੜਾ ਹੈ ਉਹ ਖਾਲਿਸਤਾਨ ਵੱਲੋਂ ਫੂਡ ਫਾਰ ਆਲ ਜਿਹੜਾ ਯੂਨਾਈਟਿਡ ਨੇਸ਼ਨਸ ਦਾ ਹਿਊਮੈਨੀਟੇਰੀਅਨ ਐਫਰਟ ਹੈ ਗਜ਼ਾ 'ਚ ਉਸ ਦੇ ਲਈ ਡੋਨੇਟ ਕੀਤਾ ਔਰ ਇੰਡੀਅਨ ਮੀਡੀਆ ਚੈਨਲਸ ਨੇ ਇਸ ਦੇ ਉੱਤੇ ਬੜਾ ਰੌਲਾ ਪਾਇਆ ਕਿ ਦੇਖੋ ਜੀ ਇੱਕ ਦਹਿਸ਼ਤਗਰਦ ਜਮਾਤ ਦੀ ਜਿਹੜੀ ਕੰਟਰੀਬਿਊਸ਼ਨ ਹੈ ਉਹਨੂੰ ਜਿਹੜੀ ਹੈ UN ਐਕਸੈਪਟ ਕਰ ਰਹੀ ਹੈ ਔਰ ਇਹ ਉਹਦੇ 'ਚ ਇਸ ਤੋਂ ਉਹਨਾਂ ਨੇ ਕਿਹਾ ਕਿ ਵੀ ਇਹ ਸਾਨੂੰ ਅੰਦਾਜ਼ਾ ਹੋਣਾ ਚਾਹੀਦਾ ਹੈ ਕਿ ਵੀ ਇਹ ਜਿਹੜੀਆਂ ਇਸ ਕਿਸਮ ਦੇ ਜੈਸਚਰ ਨੇ ਉਹ ਕਿਵੇਂ ਵੈਸਟਰਨ ਡੈਮੋਕਰੇਸੀਜ਼ ਦੇ ਹਵਾਲੇ ਨਾਲ ਔਰ ਅਦਰਵਾਈਜ਼ ਬੜੇ ਪੋਜ਼ੀਟਿਵ ਜੈਸਚਰ ਨੇ। ਫਿਰ ਉਹਨਾਂ ਨੇ ਇਹ ਕਿਹਾ ਕਿ ਵੀ ਇਹ ਕਿਵੇਂ ਡਿਫੈਂਸ ਡਿਪਲੋਮੇਸੀ ਕੀ ਹੁੰਦੀ ਹੈ, ਕਿਵੇਂ ਕੰਮ ਕਰਦੀ ਹੈ। ਉਹਨਾਂ ਨੇ ਕਿਹਾ ਜੀ ਵੈਸਟਰਨ ਗਵਰਨਮੈਂਟਸ ਹੈਵ ਯੂਜ਼ਡ ਡਿਫੈਂਸ ਡਿਪਲੋਮੇਸੀ ਟਾਈਮ ਐਂਡ ਅਗੇਨ ਟੂ ਮੇਨਟੇਨ ਏ ਬੈਲੈਂਸਡ ਅਪਰੋਚ ਟੂ ਡਿਫਿਊਜ਼ ਏ ਲੂਮਿੰਗ ਕਨਫਲਿਕਟ ਕਿ ਕਈ ਵਾਰੀ ਜਿਹੜਾ ਸਿਰ ਦੇ ਉੱਤੇ ਤੁਹਾਡੇ ਇੱਕ ਟਕਰਾਅ ਦੀ ਤਲਵਾਰ ਲਟਕ ਰਹੀ ਹੁੰਦੀ ਹੈ
ਉਹਦੇ 'ਚ ਤੁਸੀਂ ਕਿਵੇਂ ਡਿਫੈਂਸ ਡਿਪਲੋਮੇਸੀ ਇਸਤੇਮਾਲ ਕਰਕੇ ਉਹਨੂੰ ਡਿਫਿਊਜ਼ ਕਰ ਦਿਓ। ਹਾਲਾਂ ਅਸੀਂ ਅਮਰੀਕਾ ਦੀ ਨੀਤੀ ਔਰ ਖ਼ਾਸ ਤੌਰ 'ਤੇ ਬਾਈਡਨ ਐਡਮਿਨਿਸਟ੍ਰੇਸ਼ਨ ਦੀਆਂ ਕਮਜ਼ੋਰੀਆਂ ਦਾ ਵੀ ਜ਼ਿਕਰ ਕਰਦੇ ਹਾਂ, ਪਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ 16 ਦਿਨ ਇਹਦੇ ਬਾਵਜੂਦ ਕਿ ਬਈ ਪੂਰਾ ਉਹ ਬੰਬਾਰੀ ਕਰ ਰਹੇ ਨੇ, ਈਵਨ ਲੈਬਨਾਨ ਔਰ ਸੀਰੀਆ ਤੱਕ ਵੀ ਪਹੁੰਚ ਗਏ ਨੇ, ਲੇਕਿਨ ਅਮਰੀਕਾ ਕਿਤੇ ਨਾ ਕਿਤੇ ਅੰਦਰੂਨੀ ਤੌਰ 'ਤੇ ਉਹਨਾਂ ਨੂੰ ਗਰਾਊਂਡ ਜਿਹੜਾ ਅਟੈਕ ਹੈ ਉਸ ਤੋਂ ਸ਼ਾਇਦ ਵਰਜ ਰਿਹਾ ਹੈ। ਨਹੀਂ ਤਾਂ ਪਹਿਲਾਂ ਲੱਗਦਾ ਸੀ ਕਿ ਵੀ ਇੱਕਦਮ 2 ਦਿਨ ਬਾਅਦ ਜਿਹੜੇ ਨੇ ਇਜ਼ਰਾਈਲੀ ਉੱਥੇ ਜਾਣਗੇ, ਔਰ ਜਿਹੜੀ ਸਾਇਲੈਂਟ ਡਿਪਲੋਮੇਸੀ ਹੈ ਉਹ ਕੰਮ ਵੀ ਕਰ ਰਹੀ ਹੈ। 2 ਮਾਵਾਂ ਧੀਆਂ ਪਹਿਲਾਂ ਛੱਡੀਆਂ ਉਹਨਾਂ ਨੇ ਹਮਾਸ ਵਾਲਿਆਂ ਨੇ, 2 ਅੱਜ ਛੱਡੇ ਨੇ, ਭਾਵੇਂ ਉਹ ਕਤਾਰ ਔਰ ਦੂਸਰੇ ਦਾ ਇਸਤੇਮਾਲ ਹੈ। ਸੋ ਡਿਪਲੋਮੇਸੀ ਬਿਹਾਈਂਡ ਦਾ ਕਰਟਨਸ ਹੁੰਦੀ ਹੈ, ਬਹੁਤ ਸਾਰਾ ਸਿਨੇਰੀਓ ਉਹ ਸਾਹਮਣੇ ਹੁੰਦਾ ਹੈ ਕੈਮਰਿਆਂ ਦੇ। ਉਹਨਾਂ ਨੇ ਕਿਹਾ ਕਿ ਵੈਸਟਰਨ ਲੀਡਰਸ ਮੇਕਿੰਗ ਕੰਸਰਟਡ ਐਫਰਟਸ ਟੂ ਅਪਰੋਚ ਰੀਜਨਲ ਲੀਡਰਸ ਸੀਮਸ ਟੂ ਬੀ ਦਾ ਬੈਸਟ ਕੋਰਸ ਆਫ ਐਕਸ਼ਨ ਟੂ ਨੋਰਮਲਾਈਜ਼ ਟੈਂਸ਼ਨਸ ਰਾਈਟ ਨਾਓ ਇਨ ਇਜ਼ਰਾਈਲ। ਕਿ ਜਿਹੜੀਆਂ ਉੱਥੇ ਟੈਂਸ਼ਨਸ ਨੇ ਉਹ ਵੈਸਟਰਨ ਲੀਡਰਸ ਦੀ ਪਹੁੰਚ ਜਿੱਥੇ ਉਹਨਾਂ ਨੇ ਸੋਲੀਡੈਰਿਟੀ ਦਿਖਾਈ ਹੈ ਉਹਦੇ ਨਾਲ, ਲੇਕਿਨ ਐਟ ਦਾ ਸੇਮ ਟਾਈਮ ਉਹਨੂੰ ਇਹ ਵੀ ਚੇਤਾਵਨੀ ਕਿ ਵੀ ਦੁਨੀਆ ਦਾ ਜਿਹੜਾ ਵਰਲਡ ਵਿਊ ਹੈ ਤੁਹਾਡੇ ਖਿਲਾਫ ਹੋ ਰਿਹਾ। ਜਿਹੜੀ ਇਨੀਸ਼ੀਅਲ ਹਮਦਰਦੀ, ਜੇ 7 ਅਕਤੂਬਰ ਨੂੰ ਬੇਗੁਨਾਹ ਇਜ਼ਰਾਈਲੀ ਬੱਚੇ ਬੀਬੀਆਂ ਮਾਰੇ ਗਏ ਜਾਂ ਕਿਡਨੈਪ ਹੋਏ ਤਾਂ ਹਮਦਰਦੀ ਸੀ, ਪਰ ਜੋ ਹੁਣ ਇਹਨਾਂ ਨੇ ਇਹਨਾਂ 16 ਦਿਨਾਂ 'ਚ ਕੀਤਾ ਹੈ, ਲੱਖਾਂ ਲੋਕ ਸੜਕਾਂ ਦੇ ਉੱਤੇ ਉਤਰੇ ਨੇ, ਉਹਨਾਂ ਨੂੰ ਲੱਗਦਾ ਕਿ ਵੀ ਈਵਨ ਜਿਹਨੂੰ ਇਹ ਕਿਹਾ ਗਿਆ ਸੀ ਕਿ ਪ੍ਰਪੋਰਸ਼ਨੇਟ ਰਿਸਪੌਂਸ, ਉਸ ਤੋਂ ਬਿਯੋਂਡ ਤੁਸੀਂ ਤਾਂ ਜਿਹੜਾ ਉਹ ਲੌਂਗ ਟਰਮ ਆਪਣੀ ਸਟ੍ਰੈਟਜੀ ਇਹ ਦੱਸ ਰਹੇ ਹੋ ਵੀ ਤੁਸੀਂ ਗਜ਼ਾ 'ਤੇ ਕਾਬੂ ਕਰਨਾ ਔਰ ਲੋਕਾਂ ਨੂੰ ਤੁਸੀਂ ਉੱਥੋਂ ਉਜਾੜਨਾ ਹੈ। ਫਿਰ ਉਹਨਾਂ ਨੇ ਕਿਹਾ ਦਾ ਕੁਐਸਚਨ ਦੈਟ ਕਮਸ ਟੂ ਮਾਈਂਡ ਇਜ਼ ਹਾਊ ਸਕਸੈਸਫੁਲ ਵੁੱਡ ਦਾ ਬੈਸਟ ਬੀ ਇਨ ਅਵਰਟਿੰਗ ਅਨਦਰ ਕੈਟਾਸਟ੍ਰੋਫੀ ਇਨ ਮਿਡਲ ਈਸਟ ਦਿਸ ਟਾਈਮ। ਕਿ ਵੀ ਇਹ ਜਿਹੜੀ ਡਿਪਲੋਮੇਸੀ ਵੀ ਚੱਲ ਰਹੀ ਹੈ ਔਰ ਇੱਕ ਪਾਸੇ ਓਵਰਆਲ ਓਵਰਟਲੀ ਐਗਰੈਸਿਵਨੈਸ ਹੈ ਇਜ਼ਰਾਈਲ ਦੀ, ਕਿ ਇਸ ਵਾਰ ਵੈਸਟ ਕਿੰਨਾ ਕਾਮਯਾਬ ਹੁੰਦਾ ਹੈ। ਓਪਨਿੰਗ ਅਨਦਰ ਫਰੰਟ ਇਨ ਇਜ਼ਰਾਈਲ gives Russia the time to reorganize itself may be a valid point, but NATO will want to keep Russia engaged to damage it economically and militarily। ਕਿ ਵੀ ਜੇ ਇਹਨਾਂ ਨੇ ਇਹ ਫਰੰਟ ਖੋਲ੍ਹ ਲਿਆ ਅਮਰੀਕਾ ਜਾਂ ਨੈਟੋ ਨੇ, ਤੇ ਜ਼ਾਹਰ ਹੈ ਵੀ ਰਸ਼ੀਆ, ਜਿਵੇਂ ਅਸੀਂ ਕਿਹਾ ਸੀ ਵੀ ਇਸ ਵੇਲੇ ਜੇ ਸਭ ਤੋਂ ਕੋਈ ਰਿਲੀਵਡ ਰਿਲੈਕਸਡ ਬੰਦਾ ਤਾਂ ਉਹ ਪੁਤਿਨ ਹੈ। ਔਰ ਆਲਰੇਡੀ ਯੂਕਰੇਨ ਬਾਰੇ ਤਾਂ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਇਹਨਾਂ ਦੀ ਮਨੀ ਬੰਦ ਕਰੋ, ਭਾਵੇਂ ਬਾਈਡਨ ਨੇ ਹੁਣ ਕਿਹਾ ਜੀ ਦਿਆਂਗੇ, ਪਰ ਇਵੈਂਚੁਅਲੀ ਤੁਸੀਂ ਦੇਖੋਗੇ ਕਿ ਯੂਕਰੇਨ ਨੂੰ ਇਹਨਾਂ ਨੇ ਅਬੈਂਡਨ ਕਰ ਦੇਣਾ ਅਮਰੀਕਾ ਨੇ, ਕਿਉਂਕਿ ਇੱਕੋ ਵੇਲੇ ਹੁਣ ਪੈਸਾ ਤਾਂ ਉਧਰ ਨੂੰ ਜਾ ਰਿਹਾ, ਆਪਣਾ ਵੀ ਕਿੰਨੇ ਕੁ ਉਹਨਾਂ ਦੇ ਕੋਲ ਹੈ ਸਾਰਾ। ਫਿਰ ਉਹਨਾਂ ਨੇ ਕਿਹਾ ਵੀ ਅਪ੍ਰੈਲ 2024 'ਚ ਨੈਟੋ ਨੇ ਆਪਣੀ 75ਵੀਂ ਐਨੀਵਰਸਰੀ ਮਨਾਉਣੀ ਹੈ ਔਰ ਇਹ ਨਵੇਂ ਮੈਂਬਰ ਵੀ ਉਹਦੇ 'ਚ ਐਡ ਕਰਨਾ ਚਾਹਣਗੇ ਜਿਹੜੇ ਟੇਬਲ ਦੇ ਉੱਤੇ ਆ ਕੇ। ਪਰ ਉਹਨਾਂ ਨੇ ਕਿਹਾ ਵੀ ਜੇ ਰਸ਼ੀਅਨ ਯੂਕਰੇਨ ਵਾਰ ਦੇ ਵਿੱਚ ਕਾਮਯਾਬੀ ਨਹੀਂ ਹੁੰਦੀ ਯੂਕਰੇਨ ਦੀ, ਤਾਂ ਕੋਈ ਕਿਉਂ ਜੁਆਇਨ ਕਰੇਗਾ ਜੀ ਨੈਟੋ। ਕਿ ਵੀ ਤੁਸੀਂ ਉਹਨਾਂ ਨੂੰ ਤਾਂ ਜਿਹੜਾ ਉਹ ਫੁੱਲ ਝੜੀ ਦਿਖਾਈ ਕਿ ਤੁਹਾਨੂੰ ਅਸੀਂ ਜੁਆਇਨ ਕਰਵਾਇਆ ਨਹੀਂ ਸੀ, ਤੇ ਉਹਨਾਂ ਦਾ ਇਹ ਹਾਲ ਹੋ ਗਿਆ, ਤੇ ਇਹਦਾ ਮਤਲਬ ਵੀ ਤੁਸੀਂ ਤਾਂ ਡਿਫੈਂਡ ਕਰਨ ਦੇ ਕਾਬਿਲ ਹੀ ਨਹੀਂ ਹੋ। The next challenge would be how a full-blown conflict was eventually averted in Middle East if NATO wants to be seen as formidable force। ਕਿ ਵੀ ਜੇ ਨੈਟੋ ਨੂੰ ਇੱਕ ਪੂਰੀ ਤਾਕਤ ਦੇ ਤੌਰ 'ਤੇ ਉਹਨੇ ਆਪਣੀ ਤਾਕਤ ਰੱਖਣੀ ਹੈ, ਤੇ ਫਿਰ ਜਿਹੜਾ ਮਿਡਲ ਈਸਟ ਪਾਰਟ ਹੈ ਇਹ ਬਲੋ ਓਵਰ ਹੋਣਾ ਚਾਹੀਦਾ ਹੈ, ਯਾਨੀ ਕਿ ਇਹ ਨਹੀਂ ਹੋਣਾ ਚਾਹੀਦਾ ਕਲੈਸ਼ ਜਿਹਦੇ 'ਚ ਕਿ ਈਰਾਨ, ਦੂਜੇ ਤੀਜੇ ਮੁਲਕ ਵੀ ਸਾਰੇ ਜੁਆਇਨ ਕਰਨ। ਹੁਣ ਉਹਨਾਂ ਨੇ ਕਿਹਾ ਵੀ ਯੂਕੇ ਦੀ ਜਿਹੜੀ ਡਿਫੈਂਸ ਡਿਪਲੋਮੇਸੀ ਹੈ ਉਹਦਾ ਕੀ ਲੀਵਰੇਜ ਹੈ, ਔਰ ਬੜੀ ਖੂਬਸੂਰਤ ਉਹਨਾਂ ਨੇ ਐਗਜ਼ਾਮਪਲ ਦਿੱਤੀ ਹੈ। ਉਹਨਾਂ ਕਿਹਾ ਅੰਡਰਸਟੈਂਡਿੰਗ ਯੂਕੇ ਕਤਰ ਹਮਾਸ ਰਿਲੇਸ਼ਨਸ਼ਿਪ, ਕਿ ਇਹਨਾਂ ਦੀ ਡਿਪਲੋਮੇਸੀ ਹੁਣ ਕਹਿਣ ਨੂੰ ਅਸੀਂ ਪਹਿਲੇ ਸੈਗਮੈਂਟ 'ਚ ਵੀ ਕਿਹਾ ਵੀ ਹਮਾਸ ਨੂੰ ਜਿਹੜਾ ਪੈਸਾ ਉਹ ਜਾਂਦਾ ਹੀ ਕਤਰ ਰਾਹੀਂ ਹੈ, ਔਰ ਜੇ ਹੁਣ ਛੱਡ ਰਹੇ ਨੇ, 2 ਛੱਡੇ ਨੇ, 2 ਹੋਰ ਛੱਡੇ ਨੇ ਜਿਹੜੇ ਅਗਵਾ ਕੀਤੇ ਸੀ, ਇਹ ਹੈ ਕਿ ਜਿੱਥੇ ਤੁਸੀਂ ਪੁੱਟ ਦਾ ਮਨੀ ਵੇਅਰ ਦਾ ਮਾਊਥ ਇਜ਼, ਮੂੰਹ ਖਾਂਦਾ ਅੱਖਾਂ ਸ਼ਰਮਾਉਂਦੀਆਂ, ਫਿਰ ਡਿਪਲੋਮੇਸੀ ਤਾਂ ਇਹੀ ਹੁੰਦੀ ਹੈ ਕਿ ਵੀ the release of 2 hostages by Hamas was negotiated by Qatar. Hamas is being funded by Qatar $360 million a year, $360 million ਇਹ ਦੇ ਰਿਹਾ। Qatar has been operating 2 joint squadrons with Royal Air Force in UK. This has allowed the Gulf regime to have a military base in northern England। ਕਿ ਜਿਹੜਾ ਕਤਰ ਹੈ ਉਹਦਾ ਇੱਕ ਮਿਲਟਰੀ ਬੇਸ ਨਾਰਦਰਨ ਇੰਗਲੈਂਡ ਦੇ ਵਿੱਚ ਵੀ ਹੈ, ਔਰ ਰਾਇਲ ਏਅਰ ਫੋਰਸ ਦੇ ਜਿਹੜੇ 2 ਜੁਆਇੰਟ ਸਕਾਡਰਨ ਨੇ ਉਹ ਦੋਨੋਂ ਮੁਲਕ ਮਿਲ ਕੇ ਚਲਾਉਂਦੇ ਨੇ। The British media over the years has hardly mentioned about UK's military support to Israel। ਕਦੇ ਕਿਸੇ ਨੇ ਕਿਹਾ ਨਹੀਂ ਹੈ ਜੀ ਕਿ UK
ਮਿਲਟਰੀ ਸਪੋਰਟ ਕਰ ਰਿਹਾ ਇਜ਼ਰਾਈਲ ਨੂੰ। ਇਨ ਦਾ ਸਿਮਿਲਰ ਕੰਟੈਕਸਟ UK ਸਪੈਸ਼ਲ ਰਿਲੇਸ਼ਨਸ਼ਿਪ ਵਿਦ ਕਤਰ ਹੈਜ਼ ਟੂ ਬੀਨ ਕੈਪਟ ਅੰਡਰ ਰੈਪਸ। ਇਸ ਬਾਰੇ ਵੀ ਕਦੇ ਨਹੀਂ ਸੀ ਕਿ ਵੀ ਕਤਰ ਨਾਲ ਇਸ ਲੈਵਲ ਦੀ ਮਿਲਟਰੀ ਰਿਲੇਸ਼ਨਸ਼ਿਪ ਵੀ ਹੈ UK ਦੀ। Iran supports Hamas while Qatar's financial support dates back to 2008 ਕਿ 2008 ਤੋਂ ਕਤਾਰ ਜਿਹੜਾ ਉਹ ਹਮਾਸ ਨੂੰ ਫਾਈਨੈਂਸ਼ੀਅਲ ਸਪੋਰਟ ਕਰ ਰਿਹਾ ਹੈ। $360 ਮਿਲੀਅਨ ਜਿਹੜੀ ਫਿਗਰ ਇਹਨਾਂ ਨੇ ਦਿੱਤੀ ਹੈ ਜੀ। UK designated Hamas as a terrorist organization, yet Royal Air Force operates 2 joint squadrons with Qatar. Why? ਵੀ ਕਤਰ ਨੂੰ ਜਿਹੜਾ ਉਹ ਰਾਇਲ 에ਅਰ ਫੋਰਸ ਦੇ ਸਕੁਆਡਰਨ ਵੀ ਉਹ ਚਲਾ ਰਿਹਾ, ਹਮਾਸ ਨੂੰ ਵੀ ਪੈਸੇ ਦੇ ਰਿਹਾ, UK ਨੂੰ ਵੀ ਪਤਾ ਹੈ। ਫਿਰ ਉਹਨਾਂ ਨੇ ਜੇ ਹਮਾਸ ਨੂੰ ਟੈਰਰਿਸਟ ਆਰਗੇਨਾਈਜੇਸ਼ਨ UK ਨੇ ਬਣਾਇਆ ਹੋਇਆ ਤੇ ਉਹ ਕਤਾਰ ਨਾਲ ਕਿਵੇਂ ਰਿਲੇਸ਼ਨਸ਼ਿਪ ਰੱਖ ਰਿਹਾ, ਇਹ ਹੈ ਡਿਪਲੋਮੇਸੀ ਬਿਹਾਈਂਡ। ਸੈਕੰਡ ਹੈ UK ਕਤਰ ਡੀਲ। ਸਮ ਸਿਗਨੀਫਿਕੈਂਟ ਫੀਚਰਸ ਆਫ UK ਕਤਰ ਡੀਲ ਇਹਨਾਂ ਦੀ ਕੀ ਹੈ? 1 ਸਕੁਆਡਰਨ ਆਪਰੇਟਸ ਆਊਟ ਆਫ ਰਾਇਲ 에ਅਰ ਫੋਰਸ ਕੋਨਿੰਗਸਬੀ, Lincolnshire. Time has been extended to 2 more years very recently. This squadron provided aerial surveillance for FIFA World Cup in Qatar last year. ਕਿ ਵੀ ਇੱਕ ਸਕੁਆਡਰਨ ਤਾਂ RAF ਜਿਹੜੀ ਰਾਇਲ 에ਅਰ ਫੋਰਸ ਹੈ ਉਹਦੇ ਥੱਲੇ ਆਪਰੇਟ ਹੋ ਰਿਹਾ, ਔਰ ਇਹੀ ਸਕੁਆਡਰਨ ਸੀ ਜਿਨ੍ਹਾਂ ਨੇ ਜਦੋਂ ਪਿੱਛੇ ਜੇ FIFA ਦਾ ਵਰਲਡ ਕੱਪ ਹੋਇਆ ਕਤਰ ਦੇ ਵਿੱਚ ਤੇ ਏਰੀਅਲ ਸਰਵੇਲੈਂਸ ਇਹਨੇ ਕੀਤੀ। Part of £6 billion UK Qatar deal to sell 24 Typhoon warplanes along with 9 Hawk aircraft manufactured by BAE Systems. ਇਹ ਵੀ ਉਹਨਾਂ ਦੀ ਡੀਲ ਦਾ ਹਿੱਸਾ ਹੈ £6 ਬਿਲੀਅਨ ਦਾ, ਜਿਹਦੇ 'ਚ ਕਿ 24 ਜਿਹੜੇ ਟਾਈਫੂਨ ਵਾਰਪਲੇਨ ਨੇ ਔਰ 9 ਹੌਕ ਏਅਰਕ੍ਰਾਫਟ ਨੇ ਇਹ ਉਹਨਾਂ ਨੂੰ ਦਿੱਤੇ ਜਾ ਰਹੇ ਨੇ। ਸੈਕੰਡ ਸਕੁਆਡਰਨ ਬੇਸਡ ਐਟ RAF ਲੀਮਿੰਗ ਯਾਰਕਸ਼ਾਇਰ which is the training unit for Hawk fighter, ਜਿਹੜੇ ਹੁਣ ਦੇਣੇ ਨੇ ਤੇ ਟ੍ਰੇਨਿੰਗ ਵੀ ਉਹਨਾਂ ਦੀ ਹੋਣੀ ਆ, ਉਹ ਯਾਰਕਸ਼ਾਇਰ 'ਚ ਟ੍ਰੇਨਿੰਗ ਲੈ ਰਹੇ ਨੇ। UK shares a security pact with Qatar to share classified intelligence. ਹੁਣ ਉਹੀ ਕਤਰ ਹਮਾਸ ਨੂੰ ਸਪੋਰਟ ਕਰ ਰਿਹਾ 2008 ਤੋਂ, ਲੇਕਿਨ UK ਔਰ ਕਤਰ ਦਾ ਸਮਝੌਤਾ ਹੈ ਕਿ ਟੂ ਸ਼ੇਅਰ ਈਵਨ ਇੰਟੈਲੀਜੈਂਸ। ਕਤਰ ਇਜ਼ ਦਾ ਲੀਡਿੰਗ ਸਪਲਾਇਰ ਆਫ ਨੈਚੁਰਲ ਗੈਸ ਟੂ UK, ਉਹਨਾਂ ਨੂੰ UK ਨੂੰ ਵੀ ਨੈਚੁਰਲ ਗੈਸ ਦੇ ਰਿਹਾ। State-run Qatar Investment Authority has so far invested $40 billion in UK. ਜਿਹੜੀ ਕਤਰ ਦੀ ਇਨਵੈਸਟਮੈਂਟ ਅਥਾਰਟੀ ਹੈ 40 ਬਿਲੀਅਨ ਪਾਉਂਡ, ਜਿਹੜੇ ਜ਼ਿਆਦਾ ਬਣ ਜਾਂਦੇ ਨੇ $40 ਬਿਲੀਅਨ ਤੋਂ, ਉਹਨਾਂ ਨੇ ਇਨਵੈਸਟ ਕੀਤੇ ਹੋਏ ਨੇ। ਕਤਰ ਸਪੋਰਟ ਫਾਰ ਹਮਾਸ। ਫਿਰ ਉਹਨਾਂ ਨੇ ਕਿਹਾ ਇੰਪੋਰਟੈਂਸ ਆਫ ਕਤਰ ਇਨ ਮਿਡਲ ਈਸਟ ਅਫੇਅਰਸ ਐਂਡ UK's ਲੀਵਰੇਜ, ਕਿ ਉੱਥੇ ਮਿਡਲ ਈਸਟ ਕਿਵੇਂ UK ਦਾ ਉਹ ਲਿਵਰੇਜ ਬਣਿਆ ਹੋਇਆ। ਕਤਰ ਸਪੋਰਟ ਫਾਰ ਹਮਾਸ ਇਜ਼ ਬੇਸਡ ਔਨ ਬੈਕਿੰਗ ਦਾ ਫਲਸਤੀਨੀਅਨ ਕੌਜ਼। ਇਹ ਵੀ ਸੌਂ ਕਿ ਭਾਈ ਤੁਸੀਂ ਫਲਸਤੀਨੀਆਂ ਦੇ ਕੌਜ਼ ਨੂੰ ਹਮਾਇਤ ਕਰੋਗੇ। ਕਤਾਰ ਹੈਜ਼ ਐਕਟਿਡ ਐਜ਼ ਏ ਮੀਡੀਏਟਰ ਟੂ ਪ੍ਰਮੋਟ ਰੀਜਨਲ ਸਟੇਬਿਲਿਟੀ ਐਂਡ ਹੈਜ਼ ਬੀਨ ਐਡਰੈਸਿੰਗ ਦਾ ਹਿਊਮੈਨੀਟੇਰੀਅਨ ਕ੍ਰਾਈਸਿਸ ਫੇਸਡ ਬਾਈ ਪੀਪਲ ਆਫ ਗਜ਼ਾ from time to time at the international level. With shared defense and security interests, UK and Qatar have spearheaded a relationship to work together for both regional and global stability. ਉਹਨਾਂ ਦਾ ਰੋਲ ਰੀਜਨਲ ਵੀ ਹੈ, ਬੈਲੈਂਸ ਕਰ ਰਹੇ ਨੇ, ਜਿਵੇਂ ਅਸੀਂ ਤਾਲਿਬਾਨ ਦੀ ਗੱਲਬਾਤ ਵੀ ਉਹਨਾਂ ਨੇ ਕਰਾਈ, ਉਹ ਸਾਰਾ ਜੇ ਬੈਕਡੋਰ ਡਿਪਲੋਮੇਸੀ ਇਹੀ ਹੈ। It is this relationship which the West is relying on, keeping in mind the leverage aspect that the war in Middle East will be contained to a larger extent, which we will see in the coming weeks. ਇਹ ਹੈ ਲੀਵਰੇਜ ਵੈਸਟ ਦੀ ਕਤਰ ਰਾਹੀਂ, ਜਿਹਦੇ 'ਚ ਉਹਨਾਂ ਨੂੰ ਲੱਗਦਾ ਹੈ ਵੀ ਇਹ ਜਿਹੜੀ ਜੰਗ ਹੈ ਇਹ ਸਪਰੈਡ ਆਊਟ ਨਹੀਂ ਹੋਏਗੀ, ਇਹਨੂੰ ਲਿਮਿਟਿਡ ਲੈਵਲ ਦੇ ਉੱਤੇ ਕੰਟੇਨ ਕਰ ਲਿਆ ਜਾਏਗਾ। ਯੈਸ, ਇਜ਼ਰਾਈਲ ਵਿਲ ਯੂਜ਼ ਇਟਸ ਮਾਈਟ ਟੂ ਕ੍ਰਸ਼ ਹਮਾਸ, ਉਹ ਪੂਰੀ ਤਾਕਤ ਨਾਲ ਹਮਾਸ ਨੂੰ ਕ੍ਰਸ਼ ਕਰੇਗਾ। But the war turning into something like Ukraine-Russia conflict is very unlikely. ਪਰ ਜਿਵੇਂ ਯੂਕਰੇਨ ਔਰ ਰਸ਼ੀਆ ਦੀ ਵਾਰ ਬਣ ਗਈ, ਇਵੇਂ ਨਹੀਂ ਹੋਏਗਾ, ਕਿਉਂਕਿ how UK has forged a relationship with Qatar with its defense capabilities and Qatari investment in UK and how much leverage UK holds diplomatically. ਕਿ ਦੋਨੋਂ ਫੈਕਟਰਸ ਦੇ ਉੱਤੇ ਆਲਰੇਡੀ ਇਨਵੈਸਟਮੈਂਟ ਕਿੰਨੇ $42 ਬਿਲੀਅਨ ਦੀ ਹੈ, ਔਰ ਡਿਪਲੋਮੇਸੀ ਕੀ ਹੋਏਗਾ, ਐਂਡ ਵੱਲ ਅਸੀਂ ਜਾ ਰਹੇ ਹਾਂ। ਐਜ਼ ਏ ਪਾਸਿੰਗ ਰੈਫਰੈਂਸ ਟੂ ਇੰਡੀਆ ਐਂਡ ਇਟਸ ਡਾਇਬੋਲਿਕਲ ਡਿਪਲੋਮੇਸੀ, Qatar has imprisoned 8 Indian Navy personnel who are on death sentence for spying for Israel
India has so far spent rupees 8.41 crore on its lobbying efforts to get its men. The picture gets even more clearer why the Indian Prime Minister threw his support for Israel, but within a matter of hours, India believed in an independent Palestine when it comes to leverage. ਉਹਨਾਂ ਨੇ ਕਿਹਾ ਜੀ UAE ਨੇ ਜਿਹੜੇ ਨੇ ਉਹ ਫੜੇ ਹੋਏ ਨੇ 8 ਇੰਡੀਅਨ ਨੇਵੀ ਦੇ ਜਿਹੜਾ ਇਜ਼ਰਾਈਲ ਲਈ ਸਪਾਈਂਗ ਕਰ ਰਹੇ ਸੀ, ਇੰਨੇ ਕਰੋੜ ਉਹਨਾਂ ਨੇ ਖਰਚਿਆ ਕਿ ਇਹੀ ਲੀਵਰੇਜ ਹੈ ਵੀ ਇੰਡੀਆ ਪਹਿਲਾਂ ਤਾਂ ਖੁਦ ਕੇ ਮੋਦੀ ਇਜ਼ਰਾਈਲ ਦੇ ਹੱਕ 'ਚ ਗਿਆ, ਪਰ ਇਸ ਲੀਵਰੇਜ ਨੇ ਵਾਪਸ ਲਿਆ ਕੇ ਹੁਣ ਤਾਂ ਉਹਨੇ ਜਾਰਡਨ ਦੇ ਕਿੰਗ ਨਾਲ ਵੀ ਗੱਲ ਕੀਤੀ, ਟੂ ਸਟੇਟ ਸੋਲਿਊਸ਼ਨ ਦੀ ਗੱਲ ਕਰ ਰਿਹਾ। ਔਰ ਐਂਡ 'ਚ ਉਹਨਾਂ ਨੇ ਕਿਹਾ ਕਿ ਲੈਸਨਸ ਫॉर ਖਾਲਿਸਤਾਨ ਸਾਡੇ ਲਈ ਕੀ ਲੈਸਨ ਲਰਨ ਕਰਨ ਵਾਲਾ ਹੈ। If Khalistan would want to be considered a serious player in global affairs, one area where Sikhs would have to work tremendously hard would be establishing diplomatic ties. ਕਿ ਸਾਨੂੰ ਕੂਟਨੀਤਿਕ ਰਿਸ਼ਤੇ ਜੋੜਨੇ ਹੋਣਗੇ ਜੇ ਅਸੀਂ ਗਲੋਬਲ ਅਫੇਅਰਸ ਦੇ ਵਿੱਚ ਔਰ ਰੀਜਨਲ ਲੈਵਲ ਦੇ ਉੱਤੇ ਆਪਣਾ ਪ੍ਰਭਾਵ ਵਰਤਣਾ ਹੈ ਜਾਂ ਆਪਣੇ ਆਪ ਨੂੰ ਰੱਖਣਾ ਹੈ। Sikhs for Justice ensuring to take care of UN food program once Khalistan comes into existence is an exemplary effort to lay foundations of a diplomatic footprint in international politics. ਕਿ ਵੀ ਅੱਜ ਸਾਡੇ ਕੋਲ ਅਜੇ ਮੁਲਕ ਨਹੀਂ ਹੈ, ਪੰਜਾਬ ਆਲਰੇਡੀ ਬ੍ਰੈਡ ਬਾਸਕਟ ਹੈ ਭਾਰਤ ਦੀ, ਦੁਨੀਆ ਦਾ ਸਭ ਤੋਂ ਫਰਟਿਲ ਰੀਜਨ ਹੈ। ਸੋ ਇਹ ਵੀ ਇੱਕ ਮੈਸੇਜ ਹੈ ਕਿ ਭਾਈ ਜੇ ਸਾਡਾ ਮੁਲਕ ਹੋਏਗਾ ਅਸੀਂ ਇਹ ਜਿਹੜਾ ਫੂਡ ਪ੍ਰੋਗਰਾਮ ਨੇ ਜਾਂ ਇਹ ਹੈਲਪਿੰਗ ਹੈ ਹਿਊਮੈਨੀਟੇਰੀਅਨ ਅਸੀਂ ਸਭ ਤੋਂ ਮੂਹਰਲੀਆਂ ਸਫਾਂ 'ਚ ਹੋਵਾਂਗੇ। ਸੋ ਵਿਦਆਊਟ ਹੈਵਿੰਗ ਏ ਕੰਟਰੀ ਇਸ ਕਿਸਮ ਦਾ ਜੈਸਚਰ ਉਸ ਪਾਸੇ ਪੇਸ਼ਕਦਮੀ ਹੈ। ਸੀਇੰਗ ਹਾਊ Qatar has enshrined its relationship with the West and now holds the key to negotiate peace, Khalistan too could become a major player in South Asian regional politics in the coming years unequivocally. ਕਤਰ ਤਾਂ ਖਾਲਿਸਤਾਨ ਤੋਂ ਵੀ ਛੋਟਾ ਕੁਝ ਵੀ ਨਹੀਂ ਹੈ, ਉੱਥੇ ਪਾਪੂਲੇਸ਼ਨ ਵੀ ਬਹੁਤੀ ਇਧਰਲੀ ਉਧਰਲੀ ਇਕੱਠੀ ਕੀਤੀ। ਜੇ ਉਹ ਇਸ ਲੈਵਲ ਤੇ ਇੱਕ ਲੀਵਰੇਜ ਬਣ ਗਿਆ ਵੈਸਟਰਨ ਪਾਵਰਸ ਔਰ ਮਿਡਲ ਈਸਟ ਹੋਏ ਜਾਂ ਅਦਰਵਾਈਜ਼ ਹੋਏ ਤੇ ਖਾਲਿਸਤਾਨ ਜਿਹਦੇ ਕੋਲ ਮੱਚ ਮੋਰ ਹੈ, ਮੱਚ ਮੋਰ ਡਾਇਸਪੋਰਾ, ਮੱਚ ਮੋਰ ਪਾਪੂਲੇਸ਼ਨ, ਅਸੀਂ ਦੁਨੀਆ ਦੇ ਵਿੱਚ ਉਸ ਖਿੱਤੇ 'ਚ ਹੀ ਨਹੀਂ ਦੁਨੀਆ ਦੀ ਡਿਪਲੋਮੇਸੀ 'ਚ ਵੀ ਆਪਣਾ ਰੋਲ ਅਦਾ ਕਰ ਸਕਦੇ ਹਾਂ। ਸੋ ਵੀਰ ਸਵਿੰਦਰ ਸਿੰਘ ਥਾਂਦੀ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਰਾਜ ਸਾਹਿਬ ਇੱਥੇ ਲੈਣਾ ਬ੍ਰੇਕ। ਵਿਊਅਰਸ ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।